कोई नहीं बेटा 18.5 देनी कोई गल नहीं 1800 अंकल 1800 च मैं गल करके ਉਹਦੇ ਨਾਲ ਬੈਸ ਵੀ ਕਰਕੇ ਬਹੁਤ ਸੋਹਣਾ ਲੱਗਾ ਇਹਦਾ ਯਾਰ ਇਹ ਨਹੀਂ ਵਧੀਆ ਲੱਗਦਾ ਕਿਹੜੀ ਕੰਪਨੀ ਦਾ ਹੈ ਇਹ TVS ਕੰਪਨੀ ਦਾ ਹੈ ਅੱਲਾ ਤੇਰੀ ਕੰਪਨੀ ਦਾ ਹੀ ਆ ਵਾਰੰਟੀ ਕਿੱਥੇ ਚੱਲਾਂ ਵਾ ਕਿਰਾਨੇ ਦੁਕਾਨ ਤੇ ਟਾਇਰ ਲੈਣ ਚੱਲਿਆ ਕਿਰਾਨੇ ਦੀ ਦੁਕਾਨ ਤੇ ਹਾਂ ਇਹ ਟਾਇਰ ਲੈਣ ਰਵੀ ਵੀਰੇ ਨੂੰ ਵੀ ਪੁੱਛ ਲਈ ਰਵੀ ਵੀਰੇ ਆਹ ਦੇ ਕਿਰਾਨੇ ਦੀ ਦੁਕਾਨ ਤੇ ਚੱਲਾ ਵਾ ਆਹਾ ਉਹ ਕਹਿੰਦੇ ਉੱਥੇ ਸਸਤਾ ਬਹੁਤ ਮਿਲਦਾ ਕੀ ਟਾਇਰ ਚੱਲ ਅੱਜ ਜੇ ਟਾਇਰ ਪਵਾ ਹੀ ਲਊਗਾ ਇਕੱਠੇ ਹੀ ਪੈਸੇ ਲਊਗਾ ਕਿੱਥੇ ਪੈਸੇ ਲਾਣੇ ਆ ਵਿਆਜ ਤੇ ਫੜੇ ਆ ਕਿਸ਼ਤਾਂ ਕਰਾ ਲਈਆਂ ਨੇ ਆਪਾਂ ਚੱਲ ਉੱਥੋਂ ਪੁੱਛ ਲਾਂਗੇ ਕਿਸ਼ਤਾ ਹੈਗੀ ਕਿ ਨਹੀਂ ਅਸੀਂ ਵੀ ਹੱਥ ਹੁੱਤ ਧੋ ਲਈਏ ਓਏ ਸਾਫ ਹੀ ਲੱਗਦਾ ਪਿਆ ਦੇਖ ਜਿਵੇਂ ਲੋਕ ਕਹਿੰਦੇ ਆ ਨਾ ਜੇ ਕਿਸ਼ਤਾਂ ਪੂਰੀਆਂ ਨਾ ਹੋਣ ਫਿਰ ਟਾਇਰ ਲੈ ਜਾਂਦੇ ਆਪਾਂ ਉਹੀ ਕੰਮ ਕਰਨਾ ਟਾਇਰ ਹੀ ਅਜੇ ਕੀ ਕਹਿਣਾ ਚਾਹੇਗਾ ਅਜੇ ਮੈਂ ਕਹਿਣਾ ਚਾਹੂੰਗਾ ਅੱਜ ਅਸੀਂ ਚੱਲਿਆ ਟਾਇਰ ਪਾਉਣ ਹੁਣ ਆਪਾਂ ਦੇਖਣਾ ਜੇ ਜੈਜਾ ਚਲਾਉਂਦਾ ਕਿ ਨਹੀਂ ਲਾਉਂਦਾ ਸਾਲਾ ਤੇਰੇ ਨਾਲ ਲਾਣ ਲੱਗ ਜਵੇ ਜੈਜ ਓਏ ਤੇਰੀ ਹੌਰਨ ਨਹੀਂ ਵੱਜਦਾ ਦੇਖੀ ਹੋਰ ਨਾ ਆਪਾਂ ਖਤਰਨਾਕ ਲਵਾਏ ਨਾ ਤਾਂ ਟਾਈਮ ਤੇ ਚੱਲਦਾ ਹੈ ਟਾਈਮ ਤੇ ਚੱਲਦਾ ਵਾ ਉਹ ਚੱਲ ਹਾਂਜੀ ਸੋਮਾ ਡੈਡੀ ਮਿਲ ਗਿਆ ਇੱਥੇ ਸਾਨੂੰ ਓਹੋ ਸੋਮਾ ਦਾ ਡੈਡੀ ਕਹੂਗਾ ਇਹ ਸਾਲੇ ਮੇਰੇ ਲੜਕੇ ਖਰਾਬ ਕੀਏ ਹੈਂਡਸਮ ਛੋਰਾ ਉਹ ਬੈਗ ਲੜੀ ਦੇਖੀ ਸੋਮਨ ਲੈਣਾ ਖੱਡੇ ਖੁੱਡੇ ਬਹੁਤ ਆ ਉਹੀ ਤਾਂ ਮੈਂ ਵੀ ਕਹਿ ਰਿਹਾ ਸੀ ਤੈਨੂੰ ਮੈਂ ਤਾਂ ਕਹਿ ਰਿਹਾ ਤੇਰੇ ਅਬ ਵਲੌਗ 'ਚ ਕੱਟ ਦਾਂਗੇ ਨਹੀਂ ਤਾਂ ਸਾਲੇ ਨੂੰ ਪਤਾ ਲੱਗ ਜੂਗਾ ਕਿ ਉਹਨੂੰ ਬਿਨਾਂ ਲੈ ਭੱਜ ਰਹੇ ਸੀ ਸਾਲਿਆ ਆ ਕੀ ਕਰ ਰਿਹਾ ਵਾਈ ਤਾਂ ਆਈ ਮਾਈਕ ਬੰਦੇ ਆਏ ਆ ਲੋੜੀ ਮੰਗਣ ਲੋੜੀ ਤੇ ਆਏ ਆ ਆਂਟੀ ਲੋੜੀ ਪਾਇਓ ਲੈ ਜਵਾਕ ਆ ਕੇ ਦੇਖ ਰਮਨ ਦੇ ਜਵਾਕ ਆ ਚਿੱਟੇ ਪਾਰਟੀ ਮੇਰੇ ਨਹੀਂ ਹੈਗੇ ਮਮਾ ਇੱਕ ਤਾਂ ਦੇ ਦੇ ਐ ਨਹੀਂ ਤੇਰੇ ਨਹੀਂ ਹੈਗੇ ਆ ਦੇਖੋ ਜੀ ਮੁੰਡਾ ਬੋਨਾ ਬੋਡੀ ਬਿਲਡਰ ਕੰਮ ਉੱਥੇ ਕਰਦਾ ਪਾਰਕਿੰਗ ਇੱਥੇ ਆ ਪਰਚੀ ਨਹੀਂ ਕਟਾਉਂਦਾ ਪਰਚੀ ਨਹੀਂ ਕਟਾਉਂਦਾ ਪਰਚੀ ਕੱਟਾ ਮਹੀਨੇ ਬਾਅਦ ਹਿਸਾਬ ਕਰਦਾ ਮਹੀਨੇ ਬਾਅਦ ਹਿਸਾਬ ਆ ਚੱਲ ਚੱਲ ਕੋਈ बुला रहे हैं हैं मुझे क्या पता क्यों रो रहा है ये वीडियो बना रहा है यार मैं कुछ किता हूं ये वीडियो बना रहा है इसलिए ये रो रहा है ओए मैं कुछ किता वा मामा आज की सब्जी आ रख दे आज की ताजी सब्जी पापा ओए रेड़े ते सब्जी ले आया डैडी इधर रेड़े ते सब्जी ले आया डैडी 15 दिन चलने इकट्ठे ਮਮਾ ਰੋਕੀ ਤੇ ਫੇਰੀ ਲਾਉਂਦੀ ਡੈਡੀ ਲੈ ਯਾਰ ਉਹ ਤਾਂ ਜਵਾਕ ਰੋਣ ਲੱਗ ਗਿਆ ਮੈਨੂੰ ਕਹਿ ਰਿਹਾ ਰੋ ਕਿਉਂ ਰਿਹਾ ਵਾ हां तू कह वीडियो में आ गया है इसलिए ये रो रहा है और ਮੈਂ ਤਾਂ ਕੁਝ ਕੀਤਾ ਚਲ ਆ ਚੱਲਦੇ ਸੋਮਾ ਕੋਲ ਚੱਲ ਚੱਲੀਏ ਚੱਲ ਠੀਕ ਆ ਕੀ ਚੈਂਪੀਅਨ 'ਚ ਬੈਠਾ ਵਾ ਕੰਪਨੀ 'ਚ ਇਹਨੂੰ ਫਿਰ ਅੰਦਰ ਲਾ ਦਿੰਦੇ ਆਪਾਂ ਤੇ ਨਹੀਂ ਚੱਲੇ ਚਲ ਆਪਾਂ ਤੈਨੂੰ ਚੱਲਦੇ ਆ ਖਾਜ ਅੱਜ ਦੇ ਵਲੌਗ 'ਚ ਬੰਦਾ ਨਹੀਂ ਆਊਗਾ खाज पै गई है बाहर आ चुका है ਸਾਲਾ ਨਾ ਬੁਲਟ ਦੀ ਇੱਕ ਵੱਜਦੀ ਹੈ ਨਾ ਇਹਦੀ ਵੱਜਦੀ ਹੈ ਤੇਰੇ ਤਾਂ ਕੁਝ ਨਹੀਂ ਵੱਜਦਾ ਭਾਜੀ ਵੱਜਦਾ ਵਾ ਆਜੋ ਭਾਜੀ ਬੈਠੀਏ गड्डी आया मैं गड्डी मोड़ दी और अपना ਔਨ चल ਆਉਣਾ ਭਾਜੀ ਔਨ ਇਹ ਕੱਟ ਦੀ ਥੋੜਾ ਜਿਹਾ चल चल ਓ ਯਾਰ ਪਿੱਛੇ ਨਹੀਂ ਹੁੰਦਾ बैग भी चलता है ਅੱਜ ਦਾ ਪਵਾ ਕੇ ਹੈ ਬੈਗ ਗੇਰ ਵੀ ਕਰਦਾ आज ਦੇਖਾ ਭਰਾਵਾ ਆਂਟੀ ਨਾਲ ਆਂਟੀ ਉੱਡੀ ਸੀ ਗਾਇਸ ਹੁਣੇ ਆਂਟੀ ਆ ਦੇਖੋ क्या हो गया बच्चा ਬਚਾ ਨਹੀਂ ਹੁੰਦਾ ਇਹ ਤਾਂ ਬ੍ਰੇਕ ਹੀ ਨਹੀਂ ਲੱਗਦੀ ਆ ਬ੍ਰੇਕ ਹੀ ਨਹੀਂ ਲੱਗਦੀ ਸ਼ੇਰ ਚੈੱਕ ਕਰ ਆ ਬ੍ਰੇਕ ਨਹੀਂ ਲੱਗਦੀ ਇੱਧਰ ਦੇਖ ਬ੍ਰੇਕ ਹੀ ਨਹੀਂ ਲੱਗਦੀ ਬ੍ਰੇਕ ਹੀ ਲੱਗਦੀ ਬ੍ਰੇਕ ਮਾਰੀ ਆ ਦੇਖ देखी बेच ਲੱਗਦੀ ਨਹੀਂ ਲੱਗਦੀ ਆ ਦੇਖ ਆ ਦਰਸ਼ਕਾਂ ਨੂੰ ਦਿਖਾ ब्रेक मोटरसाइकिल किदा पापा ये भी दिखाओ ना ਆ ਪਿੱਛੇ ਪਿੱਛੇ ब्रेका किवें लगणियां फिर साढ़े मैकेनिक दी ਆਹੋ ਇਹ ਗੱਲ ਆ ਮਕੈਨਿਕ ਜਦ ਤੱਕ ਠੁਕੂਗਾ ਤਾਂ ਹੀ ਤਾਂ ਕੰਮ ਮਿਲੂਗਾ लेकिन साढ़ा सकता तो नहीं अंकल कैसे हो ठीक हो तो चलो गाइस अब टायर देखते हैं कितने का पड़ने वाला है मैं जी बच गई टायर देखते कितने का पड़ने वाला है ਆਪਾਂ ਚੱਲੇ ਆ ਬੈਗ 'ਚ ਪੈਸੇ ਲੈ ਕੇ ਠੀਕ ਆ ਟਾਇਰ ਆਪਾਂ ਪਾਉਣਾ ਤੁਹਾਨੂੰ ਆਪਾਂ ਕਹਾਂਗੇ ਭਾਜੀ ਮਸ਼ੀਨ ਮੰਗਾ ਲਓ ਤੇ ਆਪਾਂ ਮਸ਼ੀਨ 'ਚ ਆਪਾਂ ਪੈਸੇ ਉਹ ਕਰਾਉਣੇ ਆਪਾਂ ਕਹਿੰਦਾ ਭਾਜੀ ਚਾਹੇ ਵਿੱਚ थोड़ा जा ना वो ड्राइवर से नुक्स आ गया सीगा चलाने ਚ ਦਿੱਕਤ ਆ ਰਹੀ ਸੀ ड्राइवर चेंज करना ਇਹਦਾ ਨੁਕਸਾਨ मतलब चलान से ब्रेक ज्यादा लगदी है दी ਨਹੀਂ ਨਹੀਂ ਗੇਰਾਂ 'ਚ ਚੱਕਰ ਸੀਗਾ ਗੇਰਾਂ ਦੇ ਚੱਕਰ ਸੀ ਉਹ ਦੇਖੀ ਮੈਂ अजय यार मेरा चैन सेट पा दे यार मोटरसाइकिल दा ਓਏ गाइस ये गड्डी वाला बड़ा ਧਿਆਨ ਨਾਲ ਚਲਾ ਓਏ साला टायर पा चले पट्टियां ਧਿਆਨ ਨਾਲ ਜਾਣਾ ਪੈਣਾ ਅੱਗੇ ਮਾਮੇ ਵੀ ਖੜੇ ਆ ਭੈਣ ਚੋ ਉਹਨਾਂ ਨੇ ਕਹਣਾ ਭਾਈ ਸਾਈਡ ਤੇ ਲਾਓ ਟਾਇਰ ਦਾ ਖਰਚਾ ਦੋ ਉਹਨਾਂ ਨੇ ਕਿਹੜਾ ਜਿਹੜੇ ਨਹੀਂ ਜਿਹੜਾ 2000 ਦਾ ਟਾਇਰ ਪੜਾ ਪੁੱਤ ਇੱਥੇ ਜੇਬ 'ਚ ਪਾ ਦੇ ਜਲਦੀ ਨਹੀਂ ਉਹਨਾਂ ਨੇ ਕਹਣਾ ਭਾਜੀ ਜਲਦੀ ਪੁੱਤ ਜੇਬ 'ਚ ਪਾ ਦੇ ਨਹੀਂ ਟੈਕਸ ਪੈ ਜਾਣਾ ਆਪਾਂ ਨੂੰ
ਜਲਦੀ ਚੇਕ ਕਰ ਟੈਕਸ ਪੈਡ ਭੈਣ ਚੋ GST ਪਹਿਲਾਂ ਇਹਨਾਂ ਨੇ ਕੱਟ ਦੇਣੀ ਆਪਣੀ ਬਾਅਦ ਚ ਟਾਇਰ ਪੈਣਾ ਤੇ ਭੀੜ ਨਹੀਂ ਲੱਗੀ ਬੱਚੇ ਚਲੋ ਠੀਕ ਹੈ ਹੁਣ ਪਹੁੰਚ ਗਿਆ ਤਾਂ ਹੁਣੇ ਲੱਗ ਜਾਣੀ ਆ ਦੇਖੋ ਗਾਇਸ और अंकल छुट्टी हो गई ਉਹ ਵਿੱਚ ਹੀ ਮਾਰਨਾ ਹੁਣ ਉਹ ਅੰਕਲ ਡਰ ਗਿਆ ਉਹਨੂੰ ਲੱਗਿਆ ਲੈ ਕੋਈ ਥੱਪੜ ਪੈ ਰਿਹਾ ਕਿਤੇ ਸਾਈਡ ਤੋਂ मैं क्या अंकल ਥੋੜੀ ਵੀਡੀਓ ਬਣਦੀ ਪਈ ਰਵੀ मैं क्या छुट्टी हो गई ਓਹੋ ਸ਼ੁਕਰ ਹੈ ਆਪਣੇ 15 ਦਿੱਤਾ 11 ਚ ਤਾਂ ਨਹੀਂ ਬਣੂਗੀ ਇਦਾਂ ਦੀ ਵੀਡੀਓ पै खोर के बैठ गया पहाड़ा जी ਹਾਂ ਟਰਾਲੀ ਟਰੂਲੀ ਦਾ ਲੱਗਦਾ फ्लैश है नहीं ट्राली ट्रूली ਦਾ ਲੱਗਦਾ ਡਿਜ਼ਾਈਨ ਹੁੰਦਾ ਵਾ ਇੱਕ ਹੋਰ ਡਿਜ਼ਾਈਨ ਉਹ ਵਾਲਾ ਦਿਖਾਓ ਹੁੰਦੇ ਨਾ ਦੋ ਲੰਨ ਵਾਲੇ ਹਾਂ ਆਲਾ ਚੌੜਾ ਲੱਗਦਾ ਓਏ ਓਏ ਦੇਖਣ ਚ ਮੈਨੂੰ ਵੀ ਪਤਾ ਪਹਿਲਾਂ ਵੀ ਚੌੜਾ ਲੱਗਦਾ ਵਾ ਇਹ ਚੈਨ ਕਵਰ ਲੱਗ ਜੂ ਇੱਥੇ 120 ਨੰਬਰ ਹੈਗਾ 110 ਨੰਬਰ ਹੈਗਾ ਯਾਰ ਦੂਰੋਂ ਇਹ ਚੌੜਾ ਲੱਗਦਾ ਓਏ ਆ ਤਾਂ ਚੌੜਾ ਹੀ ਲੱਗਦਾ ਮੈਨੂੰ ਪਤਾ ਹੀ ਹੈ दोनों होएगा बढ़िया होएगा नाले दोनों ट्रेंडिंग में होएगा ਆਪ ਵਾਲਾ ਜੀ ਆਲਾ ये फॉलो बहुत ਇਹ बढ़िया ਸਹੀ ਆ ਇਹ ਚੌੜਾ ਲੱਗਦਾ ਬਹੁਤ बहुत बढ़िया है ਕੀ ਪ੍ਰਾਈਸ ਹੈ ਇਹਦਾ ये आपको पड़ेगा सर जी 1850 रुपये ਸਾਨੂੰ ਪਊਗਾ साढ़े लिए ਇਹ ਬਾਕੀਆਂ ਲਈ वैसे 1950 का बिकता है ਭਰਾ ਫਿਰ ਉਹਨੇ ਦੇ ਦੇ 1900 कोई गल नहीं 1950 का ले जाओ दादा 150 का मैं फायदा ही कराता है सही दस सस्ता बहुत जायज रेट दस्या मैं मेरे अगर आ लेना तो 2100 रुपये दे दूंगा आपको ਆਲਾ ਮੈਨੇ ਸੋਚਿਆ ਮੈਨੇ ਸੇ पहले ਫਾਈਨੈਂਸ ਕਰਾਉਣ ਚੱਲਾ ਮਾਮਾ ਬਜਾਜ ਕੱਢਣਾ ਬਣਾ ਲਈ ਆਲਾ ਸੀ ਨਹੀਂ ਯਾਰ ਉਹ ਸਹੀ ये ਆ बहुत समय लगा ਇਹ ਤਾਂ ਯਾਰ ਇਹ ਨਹੀਂ ਵਧੀਆ ਲੱਗਦਾ ਕਿਹੜੀ ਕੰਪਨੀ ਦਾ ਹੈ ये TVS कंपनी का है ਅੱਲਾ ਤੇਰੀ ਕੰਪਨੀ ਦਾ ਹੀ ਆ हाँ जी वारंटी वारंटी गारंटी भी है 3 साल की आती है कंपनी अजी आप जितना घिसा होगा हाँ हाँ उसके अकॉर्डिंग हाँ सोना आप और टायर मतलब फटे की फूले की वो गारंटी है हाँ हाँ फटे और फूलेगी ठीक है बाकी पेंचर पुंचर भी नहीं पेंचर की बंदा पेंचर हो जाए तो टायर ही है नहीं मैं पेंचर नहीं यार कितना बढ़िया लगता चौड़ा देखी और भी है उस्ताद और कोई दिखा दे टायर भी आजकल ही ਲੈਣ ਵਾਲੇ ਚ ਇਹ ਆ चल ही रहा है आजकल टायर है ये टायर ही आजकल चल रहा यही चल रहा आप वाला जायज 10,000 उस्ताद कितना लगना इधरों पुछन दी लोड़ नहीं है जे मैं रेट दसता ना बहुत जायज एंड रेट दसता देख लो ਉਹਨਾਂ ਨੂੰ कितना कह रहे हैं जी 18,500 यार 18,500 1800 दे देना है तेरी मर्जी रोके जाते फिर उस्ताद 10 दिन आ मालकन तो पूछ लेंदे अगो पता कर कोई नहीं कोई नहीं हाँ जी वीरे ਅਜੇ ਭਾਜੀ ਜਾ ਰਹੇ ਅਜੇ ਫੈਕਟਰੀ 'ਚ ਹੀ ਆ ਗਿਆ ਅਜੇ ओ बाबा फैक्ट्री है हाँ जी ये अंकल गुड्डे नहीं चाहिए गुड लाइना वाला दिखा दो वो वाला केड़ी कंपनी दा अंकल कहंदे टायर टीवीएस अजे तेरी कंपनी ਦਾ ਹੀ ਮਿਲ ਗਿਆ मामा मेरी कंपनी और अंकल कोई अच्छे डिजाइन पे होवे नहीं रहने दो अंकल जी आप डब्बियां डुब्बियां वाला नहीं चाहिए ਇਹਦੇ लाइना वाला ही चाहिए वा लाइने में यही आता रहता है बस यही आही है जी सही है कितने का अंकल लगेगा ये फिट करना बेटा ही लेके जाना देर ਹੁਣ ਤੁਸੀਂ ਦੋਗੇ ਤਾਂ ਫਿਟਿੰਗ ਵੀ ਤੁਸੀਂ ਕਰੋਗੇ ਨਹੀਂ ਬੇਟੇ ਜਿੱਦਾਂ ਹੁੰਦਾ ਨਾ ਫਿਟ ਕਈ ਵਾਰ ਲੈ ਜਾਣਾ ਹੁੰਦਾ ਹੈ ਕਈ ਵਾਰ ਮੁੰਡੇ ਫਿਟ ਕਰਾਉਂਦੇ ਆ ਉਹ ਤਾਂ ਚਲੋ ਮੈਂ ਤੁਹਾਡੇ ਕੋਲ ਆਇਆ ਮੈਂ ਹੁਣ ਪਹਿਲੀ ਵਾਰੀ ਤੁਸੀਂ ਦੱਸੋ ਕੀ ਕਰੋਗੇ ਇਹ ਬੇਟੇ ਉਹਦਾ ਤਾਂ ਹੈਗਾ ਇਹ 1850 ਦਾ ਹਾਂਜੀ ਤੇ ਇੱਥੇ 100 ਰੁਪਏ ਦਾ ਖਰਚਾ ਆ ਜਾਂਦਾ ਹੈ ਹਾਂਜੀ ਫਿਟਿੰਗ ਦਾ ਹਾਂਜੀ 1850 ਤੋਂ 100 ਕਿੰਨਾ ਹੋ ਗਿਆ 1950 ਲੱਗੂਗਾ ਪਿੱਛੇ ਦਾ ਅੰਕਲ 1800 ਚ ਮੈਂ ਹੁਣੇ ਪੁੱਛ ਕੇ ਆਇਆ ਮੁੰਡੇ ਨੂੰ। ਬੇਟੇ ਇਸ ਨਾ कहने कर ਜਦੋਂ ਖੋਲ ਲੈਂਦੇ ਉਦੋਂ ਫਿਰ ਚੱਕਰ ਅੰਕਲ ਉਹਦੇ ਵਿੱਚ ਦੱਸਾਂ ਮੈਂ ਵੀ ਮਕੈਨਿਕ ਹਾਂ ਤੁਹਾਨੂੰ ਮੈਂ ਦੱਸਾਂ TVS 'ਚ ਲੱਗਿਆ ਹੈ ਤੇ ਬਸ ਤੁਸੀਂ ਟਾਇਰ ਹੀ ਬਸ ਖੋਲ ਕੇ ਪਾਉਣਾ ਵਾ ਉੱਚੇ ਕੋਈ ਚੈਨ ਕਵਰ ਵਗੈਰਾ ਕੁਝ ਹਾਂ ਨਹੀਂ ਚੈਨ ਲੱਗਿਆ ਕਵਰ ਕੱਟਿਆ ਹੋਇਆ ਕੁਝ ਨਹੀਂ ਹੈਗਾ ਕੁਝ ਨਹੀਂ ਕੁਛ ਨਹੀਂ ਲੱਗਾ ਕਰਨਾ, ਬਸ ਬਸ ਤੁਸੀਂ fit ਕਰਨਾ ਵਾ। ਬਸ ਟਾਇਰ ਹੀ ਪਾਉਣਾ ਕਿਉਂਕਿ ਬੇਟੇ ਫਿਰ ਵੀ ਉਦੋਂ ਤੂੰ ਜੇ ਕੰਪਨੀ ਕੰਮ ਕਰਦਾ ਹਾਂਜੀ ਉਹਦੇ ਪੱਤੀ ਪੁੱਤੀ ਤਾਂ ਕਰਨੀ ਪੈਣੀ ਅਲਾਈਨਮੈਂਟ ਤਾਂ ਕਰਨੀ ਉਹ ਪੈਣੀ नहीं पहले ਉਹਦੇ ਚ ਚੌੜਾ ਟਾਇਰ ਪਿਆ ਆ ਵਾ ਤੁਸੀਂ ਕਹੋਗੇ ਨਾ ਪਹਿਲੇ ਵੀ ਇतना ਚੌੜਾ हाँ जी 110 नंबर पे आया हुआ सब कुछ। कोई चक्कर नहीं है ਕਿੰਨਾ ਲੱਗਣਾ ਕੋਈ ਨਹੀਂ ਬੇਟਾ 18.5 ਦੇਣੀ ਕੋਈ ਗੱਲ ਨਹੀਂ 1800 ਅੰਕਲ 1800 ਚ ਮੈਂ ਗੱਲ ਕਰਕੇ ਆ ਉਹਦੇ ਨਾਲ ਬਹਿਸ ਵੀ ਕਰਕੇ ਆਇਆ। आ जाओ ਮੈਂ 18 तो सही है ਰੁਕ ਜਾ ਮੈਂ ਤੁਹਾਨੂੰ ਅਜੇ ਕਿਹਾ ਨਹੀਂ ਉਹਦੇ ਉਹ ਮੁੰਡਾ ਔਖਾ ਹੋ ਰਿਹਾ ਸੀਗਾ ਤਾਂ ਮੈਂ ਔਖਾ ਹੋ ਰਿਹਾ ਸੀ ਇਹ ਗੱਲ ਉੱਥੇ ਉਹੀ ਗੱਲ ਇਹ ਗੱਲ ਉੱਥੇ ਕਰਨੀ ਸੀ ਕੀ ਕੀਤੀ ਇਹਨੇ ਗੱਲ ਪਤਾ ਕੀ ਗੱਲ ਹੋਈ ਉਹ 1900 ਕਹਿ ਰਿਹਾ ਸੀਗਾ ਕਿ ਹੁਣ ਆਏਗਾ ਦੁਬਾਰਾ 1900 ਲਊਂਗਾ ਕਹਿੰਦਾ ਠੀਕ ਆ ਉਸਤਾਦ
ਇਹ ਅਜੇ ਬਹੁਤ ਗਿਆ ਉਹ ਮੈਂ ਵੀ ਬਹੁਤ